मैं 26 जनवरी गणतंत्र दिवस के दिहाड़े पर सारियां नूं बहुत बहुत शुभकामनाएं दिंदी हाँ। जो साडा कॉन्स्टिट्यूशन लागू होया सीगा, जो उस विच आदर्श सी कि सारे ने इक्वालिटी, लिबर्टी, फिटरनिटी, उन सारे आदर्शों के नाल चढ़ते हुए असी अपने इदा ही मकसद विच अगे बढ़ते जाए, साडा देश अगे तरक्की करते जाए और सारे खुशहाली और सेहतमंद रहन। और यही आसा असी करते हैं कि साडे डिस्ट्रिक्ट वास्ते, साडे सूबे वास्ते, साडे कंट्री वास्ते ये दिन बहुत खुशियां लैके आए। मैं PS घूमन एडवोकेट प्रेजिडेंट बार एसोसीएशन हुशियारपुर अपने सारे देश वासियों गणतंत्रता दिवस दियां बहुत बहुत मुबारक शुभकामनावां दिंदा हाँ। साढ़े जिला हुशियारपुर में गणतंत्रता दिवस का फंक्शन जो है वो स्टेट लैवल पर मनाया जा रहा है, जिस मानयोग साढ़े गवर्नर भदलौर साहब पार्टीसपेट कर रहे हैं और ये जो स्टेट लैवल का फंक्शन है साढ़े मानयोग डिप्टी कमिश्नर हुशियारपुर के जतना सदका सिरे चढ़ रहा है। मैं ये समझता हाँ कि मैं अपनी नौजवान पीढ़ी में इस गणतंत्रता दिवस से अपील करना चाहता हाँ भी सानू नशा मुक्त होने लई होना बहुत जरूरी है। असी जे नशा मुक्त होवांगे तां ही अपने समाज के पॉजिटिव आस्पैक्ट लई, उहदी सिरजना लई, वधिया सिरजना लई जतनशील रह सकते हाँ। इसलिए मैं अपनी नौजवान पीढ़ी नू एक बार फिर बेनती करता हाँ भी आओ इस गणतंत्रता दिवस से संकल्प करिए कि असी अपने समाज में जिहड़ा ये नशा मुक्त करना। मैं एडवोकेट DS बागी जिला कचहरी हुशियारपुर अपने वालों तो एडवोकेट्स क्लब के समूह मैंबर जिदे मेरे नाल हरिंदर सिंह बाघा एडवोकेट, नी जोशी एडवोकेट, जोगराज एडवोकेट, सारे वालों सारे देशवासियों मेरे वीर भैन रिश्तेदार जिन्हें भी बाहर विदेशों में रहते हैं सारियां नूं गणतंत्र दिवस से मुबारकबाद दिंदा हाँ। ते नाल ही असीं सारे देशवासियों नूं अपील भी करते हाँ कि अज साडा भारत अंतरराष्ट्रीय पद्धर ते बुलंदियों नूं छू रहा है, सो असी सारे ही भारत के जिम्मेवार नागरिक हाँ, असी भी देश की तरक्की विच अपना योगदान पाईए ते देश की जो स्वच्छ भारत की योजना है उसके तहत असी अपना घर, अपना महला ते शहर नूं साफ सुथरा रखिए। साडा मनना है कि जिथे सफाई होंदी है उत्थे परमात्मा का वास होंदा है। इस दे नाल ही मैं बेनती ये भी करना चाहता हाँ कि केंद्र सरकार दीयां बहुत सारियां स्कीमां जिवें फ्री गैस कनैक्शन, आयुष्मान भारत बीमा योजना जिस दे तहत 5 लाख रुपए का फ्री बीमा किया जाता है, अजिहियां योजनावां नूं असीं आम जनता तक पहुँचाइए तां कि आम जनता इसका पूरा पूरा लाभ लै सके। इस दे नाल ही मैं दोबारा एक बार फिर आप सब नूं गणतंत्र दिवस ते लख लख मुबारकबाद दिंदा हाँ। जय जय हिंद। मैं एकता बग्गा ब्रिटिश ओवरसीज सॉल्यूशन हुशियारपुर सैरी रोड अपने ते अपनी सारी टीम वालों आप सब जी नूं गणतंत्रता दिवस की लख लख वधाई दिंदी हां अते नाल ही डिप्टी कमिश्नर ईशा कारिया वालों राज पद्धर के उत्ते गणतंत्रता दिवस का जो समारोह आयोजित किया जा रहा उसका बहुत बहुत धन्यवाद करती हाँ। असी अब पिछले 10 साल तो इस ऑफिस के ब्रिटिश ओवरसीज सॉल्यूशन आईलैट्स स्पोकन इंग्लिश सैलपेप लाइफ स्किल स्टूडेंट वीज़ा आदि सेवावां मुहैया करा रहे हैं अते आशा करते हाँ कि साढ़े नौजवान सही रस्ता चुन के सही दिशा दे विच जाके अपना उज्जवल भविष्य बना सकन अते अपने सपने साकार कर सकन। अंत दे विच मैं फिर ब्रिटिश ओवरसीज की सारी टीम वालों आप सब जी नूं गणतंत्रता दिवस की बहुत बहुत बधाई दिंदी हाँ। जय हिंद। वाहेगुरु जी का खालसा, वाहेगुरु जी की फतेह। मैं हरदीप सिंह कौशल, पंजाब प्रधान लोक इंसाफ पार्टी BC विंग वालों मैं सारे देशवासियों नूं, पंजाब वासियों नूं बहुत बहुत 26 जनवरी के उत्ते बधाई देना और आस रखता कि सतगुरु जी सारियां नूं ही ये जिहड़ा 26 जनवरी के उत्ते खुशियां दे, उन्हां नूं केड़े देण, घर घर दे विच परमात्मा आप अंग संग सहाय हो। मैं ये भी परमात्मा की अरदास करदा कि अपने देश में भ्रिष्टाचार खत्म होवे,
ਅਤੇ ਜਿਹੜਾ ਸਾਡੇ ਨੌਜਵਾਨਾਂ ਦੇ ਅੰਦਰ ਬਹੁਤ ਵੱਡਾ ਨਸ਼ਾ ਵੱਧ ਗਿਆ ਉਹ ਖਤਮ ਹੋਵੇ ਇਹੀ ਅਰਦਾਸਾ ਕਰਦਾ ਹੋਇਆ ਮੈਂ ਇੱਕ ਵਾਰੀ ਫਿਰ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਖੁਸ਼ੀਆਂ ਖੇੜੇ ਹਰ ਇੱਕ ਦੇ ਘਰ ਵਿੱਚ ਆਉਣ ਇਹ ਜਿਹੜੀ 26 ਜਨਵਰੀ ਹੈ ਵਾਰ ਵਾਰ ਸਾਰਿਆਂ ਨੂੰ ਪ੍ਰਾਪਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਅਪਾਰ ਕਿਰਪਾ ਦਾ ਸਦਕਾ ਦਾਸ ਅਮਰਜੀਤ ਸਿੰਘ ਖਾਲਸਾ ਤਪ ਸਥਾਨ ਗੁਰਦੁਆਰਾ ਡੁੰਮ ਸਾਹਿਬ ਹੰਦੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਪੰਜਾਬ ਤੋਂ ਦਾਸ ਵੱਲੋਂ ਦੇਸ਼ ਵਿਦੇਸ਼ਾਂ ਵਿੱਚ ਰਹਿੰਦੇ ਗੁਰੂ ਦੀ ਪਿਆਰੀ ਸਾਧ ਸੰਗਤ ਜੀਓ ਆਪ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਅਤੇ 26 ਜਨਵਰੀ ਗਣਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਆਪ ਜੀ ਸਾਰੀ ਸੰਗਤ ਨੂੰ ਬੇਨਤੀ ਹੈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਆਪਣਾ ਜੀਵਨ ਸਫਲਾ ਕਰੋ ਨਾਮ ਜਪੋ ਸੇਵਾ ਕਰੋ ਕਿਰਤ ਕਰੋ ਵੰਡ ਕੇ ਛਕੋ ਇੱਕ ਵਾਰ ਫਿਰ ਸਾਰਿਆਂ ਨੂੰ ਗਣਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਹਿੰਦ ਮੈਂ ਡਾਕਟਰ ਪ੍ਰਿਤਪਾਲ ਪਨੇਸਰ ਚੇਅਰਮੈਨ ਸ਼ਿਵਾਲਾ ਭੋਲਾ ਮਿਸਤਰੀ ਵਾਲਾ ਊਨਾ ਰੋਡ ਗੌਤਮ ਨਗਰ ਭੂਤਗਿਰੀ ਮੰਦਿਰ ਦਾ ਟਰੱਸਟੀ ਹਾਂ ਮੈਂ ਦੇਸ਼ ਅਤੇ ਵਿਦੇਸ਼ ਵਿੱਚ ਵਸਦੇ ਭਾਰਤੀਆਂ ਨੂੰ ਗਣਤੰਤਰਤਾ ਦਿਵਸ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਮੈਂ ਖਾਸ ਤੌਰ 'ਤੇ ਡਿਪਟੀ ਕਮਿਸ਼ਨਰ ਈਸ਼ਾ ਕਾਲੀਆ ਜੀ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਦੇ ਸਦਕਾ ਹੁਸ਼ਿਆਰਪੁਰ ਵਿੱਚ ਰਾਜ ਪੱਧਰੀ ਤੌਰ 'ਤੇ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ ਇਸ ਮੌਕੇ 'ਤੇ ਮੈਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਤਾਂ ਕਿ ਸਾਡਾ ਪੰਜਾਬ ਤੰਦਰੁਸਤ ਪੰਜਾਬ ਬਣ ਸਕੇ ਜੈ ਜੈ ਹਿੰਦ ਜੈ ਹਿੰਦ ਮੈਂ ਏਐਸ ਟਾਟਾ ਪ੍ਰਿੰਸੀਪਲ ਪਲੇਵੇ ਮਾਡਲ ਸਕੂਲ ਗਵਰਨਮੈਂਟ ਕਾਲਜ ਰੋਡ ਮਹੱਲਾ ਰਾਮਗੜ੍ਹ ਹੁਸ਼ਿਆਰਪੁਰ ਆਪਣੇ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਈਸ਼ਾ ਕਾਲੀਆ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿਉਂਕਿ ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਇਸ ਵਾਰੀ ਰਾਜ ਪੱਧਰੀ ਸਮਾਗਮ ਸਾਡੇ ਹੁਸ਼ਿਆਰਪੁਰ ਵਿੱਚ ਹੋ ਰਿਹਾ ਹੈ ਮੈਂ ਗਣਤੰਤਰ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਅਤੇ ਆਪਣੇ ਦੇਸ਼ ਵਿੱਚ ਰਹਿੰਦੇ ਨਾਗਰਿਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਸੀਂ ਸਾਰੇ ਜਾਣਦੇ ਹਾਂ ਕਿ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ ਅਤੇ 15 ਅਗਸਤ ਨੂੰ ਅਸੀਂ ਆਜ਼ਾਦੀ ਦਿਵਸ ਦੇ ਤੌਰ 'ਤੇ ਮਨਾਉਂਦੇ ਹਾਂ 26 ਜਨਵਰੀ 1950 ਨੂੰ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ ਅਤੇ 26 ਜਨਵਰੀ ਨੂੰ ਅਸੀਂ ਗਣਤੰਤਰ ਦਿਵਸ ਦੇ ਤੌਰ 'ਤੇ ਮਨਾਉਂਦੇ ਹਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਅਤੇ ਪਿਆਰੇ ਪਿਆਰੇ ਬੱਚਿਆਂ ਨੂੰ ਆਪਣੇ ਸਕੂਲ ਵੱਲੋਂ ਆਪਣੇ ਵੱਲੋਂ ਆਪਣੇ ਸਟਾਫ ਵੱਲੋਂ ਬਹੁਤ ਬਹੁਤ ਮੁਬਾਰਕ ਦਿੰਦਾ ਹੋਇਆ ਇਹ ਸਲਾਹ ਦਿਆਂਗਾ ਕਿ ਤੰਦਰੁਸਤ ਪੰਜਾਬ ਬਣਾਉਣ ਵਾਸਤੇ ਉਹ ਸਹਿਯੋਗ ਦੇਣ ਅਤੇ ਅੱਛੇ ਨਾਗਰਿਕ ਬਣਨ ਦੀ ਕੋਸ਼ਿਸ਼ ਕਰਨ ਜੈ ਹਿੰਦ ਮੈਂ ਬਲਵਿੰਦਰ ਸਿੰਘ ਵਾਸੀ ਸ਼ੇਰਗੜ੍ਹ ਹੁਸ਼ਿਆਰਪੁਰ ਬਲਾਕ ਸੰਮਤੀ ਮੈਂਬਰ ਮੈਂ ਗਣਤੰਤਰ ਦਿਵਸ 'ਤੇ ਆਪਣੇ ਦੇਸ਼ ਵਿੱਚ ਅਤੇ ਵਿਦੇਸ਼ ਵਿੱਚ ਵੱਸਦੇ ਭਾਰਤੀਆਂ ਨੂੰ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਇਸ ਦੇ ਨਾਲ ਹੀ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਈਸਾ ਕਾਲੀਆ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਸਦਕਾ ਰਾਜ ਪੱਧਰੀ ਗਣਤੰਤਰ ਦਿਵਸ ਹੁਸ਼ਿਆਰਪੁਰ ਵਿਖੇ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਇਸ ਪਵਿੱਤਰ ਦਿਹਾੜੇ ਦੇ ਮੌਕੇ 'ਤੇ ਮੈਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ ਹਾਂ ਇਸ ਮੌਕੇ ਉਹ ਪ੍ਰਣ ਲੈਣ ਕਿ ਅਸੀਂ ਨਸ਼ਿਆਂ ਨੂੰ ਤਿਆਗ ਕਰੀਏ ਤਾਂ ਕਿ ਸਾਡਾ ਪੰਜਾਬ ਤੰਦਰੁਸਤ ਪੰਜਾਬ ਬਣੇ ਜੈ ਹਿੰਦ ਮੈਂ ਵਿਨੋਦ ਕੌਸ਼ਲ ਡਾਇਰੈਕਟਰ you4new ਵੈਬ TV ਦੇਸ਼ ਵਿਦੇਸ਼ ਵਸਦੇ ਭਾਰਤੀਆਂ ਨੂੰ ਗਣਤੰਤਰ ਦਿਵਸ ਦੀ ਵਧਾਈ ਦਿੰਦਾ ਹਾਂ ਔਰ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਈਸ਼ਾ ਕਾਲੀਆ ਨੂੰ ਵਧਾਈ ਦਿੰਦਾ ਹਾਂ ਜਿਨ੍ਹਾਂ ਦੇ ਸਦਕੇ ਪੰਜਾਬ ਪੱਧਰੀ ਪ੍ਰੋਗਰਾਮ ਹੁਸ਼ਿਆਰਪੁਰ ਮਨਾਇਆ ਜਾ ਰਿਹਾ ਔਰ ਮੈਂ ਯੁਵਾ ਵਰਗ ਨੂੰ ਅਪੀਲ ਕਰਦਾ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਔਰ ਪੜ੍ਹਾਈ ਵਾਲੇ ਪਾਸੇ ਧਿਆਨ ਰੱਖਣ ਤਾਂ ਕਿ ਤੰਦਰੁਸਤ ਪੰਜਾਬ ਬਣ ਸਕੇ ਜੈ ਹਿੰਦ ਮੈਂ ਪ੍ਰਸ਼ਨ ਲਾਲ ਪੱਤਰਕਾਰ you4new
ਵੱਲੋਂ ਗਣਤੰਤਰਤਾ ਦਿਵਸ ਮੌਕੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਭਾਰਤੀਆਂ ਨੂੰ ਲੱਖ ਲੱਖ ਵਧਾਈਆਂ। ਨਮਸਕਾਰ, ਮੈਂ ਨੀਤੂ ਸ਼ਰਮਾ, ਤੁਸੀਂ ਦੇਖੇ you4new ਚੈਨਲ। ਮੈਂ ਨੀਤੂ ਸ਼ਰਮਾ you4new ਦੀ ਪੱਤਰਕਾਰ, ਆਪ ਸਭ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਜੈ ਹਿੰਦ। ਹਿੰਦੂ ਮੁਸਲਿਮ ਸਿੱਖ ਈਸਾਈ ਹਮ ਵਤਨ।